ਇਹ ਅਦਰਕੀ ਆ ਜੀ ਤੇ ਇੱਕ ਬਹੁਤ ਵਧੀਆ ਚੀਜ਼ ਬਣਾਉਣ ਲੱਗੀ ਆ ਜਿਹੜੀ ਆਪਾਂ ਨੂੰ ਠੰਡ ਕਿਸੇ ਵੀ ਚੀਜ਼ ਦੀ ਲੋੜ ਨਹੀਂ ਹੈਗੀ। ਬਿਮਾਰੀਆਂ ਤੋਂ ਆਪਾਂ ਸੁਰੱਖਿਅਤ ਰਵਾਂਗੇ ਜੀ। ਮੈਨੂੰ ਤਾਂ ਲੱਗਦਾ ਉਹਨੇ ਕਾਲਾ ਜਾਦੂ ਕਰੀ ਜਾਂਦੀ ਆ ਕੋਈ ਯਾਰ। ਨਹੀਂ ਜੀ, ਕੋਈ ਜਾਦੂ ਨਹੀਂ ਕਰ ਰਹੀ ਤੇ ਆਪਣੇ ਅਕਸਰ ਇਹ ਚੀਜ਼ਾਂ ਹੁੰਦੀਆਂ ਨੇ ਉਹ ਤੋਂ ਬਣਾ ਰਹੀ ਹੈ ਜੀ ਇੱਕ ਬਹੁਤ ਵਧੀਆ ਦਵਾਈ ਜਿਹੜੀ ਬੱਚਿਆਂ ਨੂੰ ਵੀ ਦੇ ਸਕਦੇ ਆ, ਖੁਦ ਵੀ ਆਪਾਂ ਲੈ ਸਕਦੇ ਆ ਤੇ ਵਧੀਆ ਠੀਕ ਰਹਿ ਸਕਦੇ ਆ ਜੀ ਠੰਡ। ਇਹਦਾ ਅੱਧਾ ਯਾਰ ਉਹਨੇ ਕਾਲਾ ਹੋ ਗਿਆ ਯਾਰ, ਨਾਲੇ ਹਰੀ ਕੜਾਹੀ ਮੱਚ ਗਈ ਯਾਰ। ਕੜਾਹੀ ਕੜੂਹੀ ਨਹੀਂ ਮੱਚਦੀ ਜੀ, ਇਹ ਤਾਂ ਇੱਕ ਬਹੁਤ ਵਧੀਆ ਚੀਜ਼ ਬਣਨ ਲੱਗੀ ਆ। ਅਦਰਕ ਹੀ ਆਪਾਂ ਮਚਾਉਣਾ ਕੱਲਾ। ਠੀਕ ਹੈ, ਅਦਰਕ ਕਾਲਾ ਕਰਨਾ। ਹਾਂਜੀ ਇਹੀ ਕਾਲਾ ਕਰਨਾ ਕੱਲਾ। ਅਦਰਕ ਤੋਂ ਰਮਣ ਫਿਰ ਇਹਦੇ ਤੋਂ ਕੀ ਬਣੂਗਾ? ਬਸ ਤੁਸੀਂ ਦੇਖੀ ਜਾਓ ਜੀ। ਲਓ ਜੀ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ। ਚੰਗੀ ਤਰ੍ਹਾਂ ਤਾਂ ਭੁੰਨ ਲਿਆ ਰਮਣ। ਹਾਂਜੀ ਤੇ ਇਸ ਤੋਂ ਬਾਅਦ ਬਸ ਇਹ ਗੈਸ ਆਪਾਂ ਬੰਦ ਕਰ ਦਾਂਗੇ ਜੀ। ਤੇ ਇਹ ਤੋਂ ਬਾਅਦ ਆਪਾਂ ਇਹਨੂੰ ਪਾਣੀ 'ਚ ਰੱਖਾਂਗੇ ਜੀ 2 ਮਿੰਟ। ਐਂ ਕੜਾਈ ਨੂੰ? ਨਹੀਂ ਜੀ, ਅਦਰਕਾਂ ਨੂੰ ਕੱਢ ਕੇ ਵਿੱਚੋਂ। ਠੀਕ ਆ, ਆਦੇ ਨੂੰ ਕੱਢ ਕੇ ਰੱਖਣਾ ਗੱਲੇ। ਹਾਂਜੀ, ਨਮਕ ਵਿੱਚ ਪਾ ਕੇ 10-15 ਮਿੰਟ ਭੁੰਨ ਲਿਆ ਇਹਨੂੰ। 10-15 ਮਿੰਟ ਭੁੰਨਣਾ ਰਮਣ? ਹਾਂਜੀ, ਮਤਲਬ ਕਾਲਾ ਕਰ ਲੈਣਾ ਜੀ, ਵੱਧ ਟਾਈਮ ਵੀ ਲੱਗ ਸਕਦਾਗਾ। ਠੀਕ ਹੈ ਜੀ। ਤੇ ਇਹਨੂੰ ਆਪਾਂ ਠੰਡੇ ਪਾਣੀ 'ਚ ਰੱਖ ਦਾਂਗੇ ਜੀ। ਮਤਲਬ ਜਮਾ ਕਾਲਾ ਕਰਕੇ 10-15 ਮਿੰਟ ਇਹਨੂੰ ਭੁੰਨ ਕੇ ਤੇ ਪਾਣੀ 'ਚ ਠੰਡੇ 'ਚ ਪਾ ਲੈਣਾ। ਹਾਂਜੀ, ਇੱਕ ਤਾਂ ਇਹਦਾ ਜਿਹੜਾ ਨਮਕ ਲੱਗਿਆ ਉਹ ਲੈ ਜਾਊਗਾ ਜੀ, ਇੱਕ ਜਿਹੜਾ ਕਾਲਾ ਹੋਇਆਗਾ ਆਪਾਂ ਇਹ ਲਾ ਦਾਂਗੇ, ਮਤਲਬ ਉੱਪਰੋਂ ਇਹ ਚਾਕੂ ਨਾਲ ਵੀ ਸਿੱਲਾਂਗੇ ਇਹਨੂੰ। ਠੀਕ ਹੈ ਜੀ। ਪਰ ਥੋੜਾ ਜਿਹਾ ਪਹਿਲਾਂ ਆਪਾਂ ਇਹਨੂੰ ਠੰਡਾ ਹੋਣ ਦਵਾਂਗੇ। ਰਮਣ ਮੇਰੀ ਗੱਲ ਤਾਂ ਸੁਣ, ਐਂ ਤਾਂ ਦੱਸ ਦੇ ਵੀ ਤੂੰ ਬਣਾਉਣ ਕੀ ਜਾ ਰਹੀ ਆ? ਇਹ ਤਾਂ ਬਣਾਉਣ ਜਾ ਰਹੇ ਜਿਵੇਂ ਹੁਣ ਠੰਡ ਆ ਗਈ ਜੀ, ਅਕਸਰ ਆਪਣੇ ਬੱਚੇ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੇ ਨੇ, ਮਾੜੇ ਜਿਹੇ ਨਾਲ ਹੀ ਖੰਘ ਜ਼ੁਕਾਮ ਹੋ ਜਾਂਦਾ, ਜਾਂ ਖੁਦ ਨੂੰ ਵੀ ਆਪਾਂ ਨੂੰ ਮਤਲਬ ਕੁਝ ਵੀ ਜਿਵੇਂ ਕੱਪੜਾ ਕੁਝ ਆਪਾਂ ਮਤਲਬ ਵੀ ਨਹੀਂ ਪਾਉਂਦੇ, ਉਹਦੀ ਵਜ੍ਹਾ ਕਰਕੇ ਜਿਵੇਂ ਕਈ ਵਾਰ ਆਪਾਂ ਨੂੰ ਠੰਡ ਹੀ ਲੱਗ ਜਾਂਦੀ। ਮਤਲਬ ਹੁਣ ਠੰਡ ਇੰਨੀ ਹੈ ਹੀ ਨਹੀਂ, ਪਰ ਆਪਾਂ ਕਹਿੰਦੇ ਵੀ ਸਵੇਰ ਹਵਾ ਵੱਜ ਗਈ। ਹਾਂਜੀ, ਫਿਰ ਵੀ ਆਪਾਂ ਨੂੰ ਕਈ ਵਾਰ ਠੰਡ ਲੱਗ ਜਾਂਦੀ ਹੈ ਜੀ, ਜਿਹਦੇ ਨਾਲ ਖੰਘ ਜ਼ੁਕਾਮ ਆਮ ਗੱਲ ਹੀ ਆ ਹੋਣਾ। ਪਰ ਇੱਕ ਇਹ ਤੋਂ ਆਪਾਂ ਇਹੋ ਜਿਹੀ ਚੀਜ਼ ਬਣਾਉਣ ਲੱਗੇ ਜਿਹਦੇ ਨਾਲ ਜਿਹੜੀ ਆਪਣੀ ਖੰਘ ਜ਼ੁਕਾਮ ਆ ਆਪਾਂ ਨੂੰ ਕਦੇ ਵੀ ਨਹੀਂ ਹੋਊਗਾ। ਬਹੁਤ ਫਾਇਦਾ ਕਰਦੀ ਹੈ ਜੀ ਇਹ ਚੀਜ਼। ਠੀਕ ਹੈ ਜੀ, ਮਤਲਬ ਧੂਆਂ ਪਾਉਣ ਦੀ ਲੋੜ ਨਹੀਂ ਪੈਣੀ ਇੰਨੀ। ਨਹੀਂ ਜੀ, ਹਾਂਜੀ ਬਹੁਤ ਵਧੀਆ ਚੀਜ਼ ਹੈ ਜੀ। ਜਿਵੇਂ ਹੁਣ ਛਾਤੀ 'ਚ ਬਲਗਮ ਜਮਾ ਹੋ ਜਾਂਦੀ ਹੈ, ਉਹ ਚੀਜ਼ ਨੂੰ ਵੀ ਕੱਢੂਗਾ ਤੇ ਬੱਚਿਆਂ ਨੂੰ ਵੀ ਆਪਾਂ ਦੇਖ ਕੇ ਉਹਨਾਂ ਨੂੰ ਆਪਾਂ ਠੀਕ ਰੱਖ ਸਕਦੇ ਹਾਂ ਜੀ। ਠੀਕ ਹੈ ਜੀ। ਤੇ ਹੁਣ ਰਮਣ ਇਹਨੂੰ ਪਾਣੀ 'ਚ ਕਿੰਨਾ ਟਾਈਮ ਰੱਖਣਾ ਆਪਾਂ? ਬਸ ਜਿਹਨੂੰ ਠੰਡਾ ਹੀ ਕਰਨਾ ਹੈਗਾ। ਤੇ ਉਸ ਤੋਂ ਬਾਅਦ ਮਤਲਬ ਇਹਦੀ ਕਾਲਸ ਜੀ ਆਪਾਂ ਹੱਥਾਂ ਨਾਲ ਲਾ ਲੈਣੀ ਜਿੰਨੀ ਕੁ ਲੈਂਦੀ ਹੈਗੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਛਿੱਲ ਲਾਂਗੇ ਜੀ। ਠੀਕ ਹੈ ਰਮਣ। ਹਾਂ, ਪਾਣੀ 'ਚ ਇੱਕ ਵਾਰੀ ਮਸਲ 'ਚ ਲੈਣੇ ਆ। ਹਾਂਜੀ। ਤੇ ਬਾਅਦ 'ਚ ਆਪਾਂ ਕਰਦ ਨਾਲ ਛਿੱਲ ਲੈਣੇ ਆ। ਛਿੱਲ ਕੇ ਦੁਬਾਰਾ ਫੇਰ ਧੋ ਲਾਂਗੇ ਜੀ, ਤੇ ਵਧੀਆ ਨਰਮ ਹੋ ਗਏ ਵਿੱਚੋਂ ਵੀ ਪਕਾਉਣ ਨਾਲ। ਠੀਕ ਹੈ ਜੀ। ਜਿਵੇਂ ਸ਼ੱਕਰਕੰਦੀ ਨੂੰ ਨਹੀਂ ਜੀ ਆਪਾਂ ਉਹ ਕਰਦੇ ਹੁੰਦੇ ਜਾਂ ਸ਼ੱਕਰਕੰਦੀ ਨੂੰ ਆਪਾਂ ਨੂਣ ਜਿਹੇ 'ਚ ਭੁੰਨਦੇ ਹੁੰਦੇ ਜਿਵੇਂ, ਹਨਾ? ਹਾਂਜੀ। ਜਾਂ ਆਲੂ ਹੋ ਗਏ ਜੀ, ਜਿਵੇਂ ਆਲੂਆਂ ਨੂੰ ਭੁੰਨਦੇ ਨੇ ਕਈ ਵਾਰ ਆਪਾਂ ਤਾਂ ਚੁੱਲ੍ਹੇ 'ਚ ਹੀ। ਇਹ ਫਿਰ ਰਮਣ ਇਹਦੇ 'ਚ ਨਮਕੀਨ ਟੇਸਟ ਵੀ ਆ ਗਿਆ ਹੋਊਗਾ? ਨਹੀਂ ਜੀ, ਇਹਦੇ ਵਿੱਚ ਤਾਂ ਨਹੀਂ ਟੇਸਟ ਆਇਆ ਹੋਣਾ। ਇਹ ਤਾਂ ਬਸ ਕੱਲੇ ਉੱਪਰ ਭੁੱਜੇ। ਇਹਦਾ ਆਪਾਂ ਟੇਸਟ ਸੀ ਜਿਹੜਾ ਉਹ ਕੱਢਤਾ, ਜਿਹੜਾ ਉੱਪਰ ਲੱਗਿਆ ਹੋਇਆ ਸੀਗਾ। ਠੀਕ ਹੈ। ਤੇ ਉਹ ਆਪਾਂ ਪਾਵਾਂਗੇ ਜੀ ਸਾਰੀਆਂ ਚੀਜ਼ਾਂ ਇਹਦੇ ਵਿੱਚ, ਜਿਹਦੇ ਨਾਲ ਜਿਹੜੀ ਆਪਣੀ ਖੰਘ ਜ਼ੁਕਾਮ ਆ ਉਹ ਦੂਰ ਹੋ ਜਾਊਗੀ, ਆਪਾਂ ਨੂੰ ਠੰਡ ਵੀ ਨਹੀਂ ਲੱਗੂਗੀ। ਕਈ ਵਾਰ ਆਪਾਂ ਨੂੰ ਬੁਖਾਰ ਵੀ ਹੋ ਜਾਂਦਾ ਇਹਦੀ ਵਜ੍ਹਾ ਕਰਕੇ, ਤੇ ਇਹਦੇ ਨਾਲ ਬਹੁਤ ਫਰਕ ਮਿਲਦਾ ਜੀ। ਮਤਲਬ ਉਹਲੇ ਅਸਲੀ ਚੀਜ਼ ਤਾਂ ਬਣਨੀ ਆ ਜੀ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਉਹ ਕਰ ਲਿਆ, ਛਿੱਲਣੀ ਆ, ਮਤਲਬ ਛਿੱਲ ਕੇ ਧੋ ਲਿਆ ਜੀ ਦੁਬਾਰਾ। ਤੇ ਹੁਣ ਆਪਾਂ ਇਹਨੂੰ ਬਰੀਕ ਕਰ ਲੈਣਾ ਜੀ। ਤੇ ਉਸ ਤੋਂ ਬਾਅਦ ਆਪਾਂ ਮਿਕਸੀ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਦਾ ਪੇਸਟ ਤਿਆਰ ਕਰ ਲਾਂਗੇ ਜੀ। ਠੀਕ ਹੈ ਜੀ। ਹੁਣ ਪੇਸਟ ਤਿਆਰ ਕਰਾਂਗੇ ਪਹਿਲਾਂ? ਹਾਂਜੀ, ਇਹਨੂੰ ਬਰੀਕ ਚੀਰ ਲਾਂਗੇ ਤੇ ਮਿਕਸੀ ਵਿੱਚ ਬਿਲਕੁਲ ਥੋੜਾ ਜਿਹਾ ਪਾ ਕੇ, ਮਤਲਬ 3-4 ਚਮਚ ਪਾ ਕੇ ਇਹਦਾ ਪੇਸਟ ਤਿਆਰ ਕਰ ਲਾਂਗੇ ਜੀ। ਲਓ ਜੀ, ਪੇਸਟ ਆਪਾਂ ਸਾਰਾ ਕੱਢ ਲਿਆ ਵਿੱਚੋਂ। ਠੀਕ ਹੈ ਜੀ। ਤੇ ਹੁਣ ਆਪਾਂ ਗੈਸ ਔਨ ਕਰ ਲਾਂਗੇ ਜੀ। ਇੱਕ ਪੈਨ ਲੈ ਲੈਣਾ ਆਪਾਂ। ਹੁਣ ਫੇਰ ਰਮਣੇ ਕੜਾਹੀ ਦੀ ਵਾਰੀ ਆ ਗਈ। ਹਾਂਜੀ, ਇਹਨੂੰ ਪਕਾਵਾਂਗੇ ਥੋੜਾ ਜਿਹਾ ਟਾਈਮ। ਠੀਕ ਹੈ ਜੀ। ਤੇ ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਇਹਨੂੰ ਕੋਰੀ ਭੁੰਨਣਾ ਆਪਾਂ, ਜਿਵੇਂ ਤੜਕਾ ਭੁੰਨਦੇ ਹੁੰਦੇ ਆ। ਹਾਂਜੀ, ਕਿਉਂਕਿ ਇਹਦੇ ਵਿੱਚ ਜਿਹੜਾ ਪਾਣੀ ਪਾਇਆ ਸੀਗਾ ਆਪਾਂ ਉਹਨੂੰ ਖਤਮ ਕਰਨਾ, ਮਤਲਬ ਸਿੱਲ ਜੀ ਨੂੰ ਉਹਨੂੰ। ਠੀਕ ਹੈ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਉਹ ਕਰ ਲਾਂਗੇ। ਜੇਕਰ ਐਵੇਂ ਆਪਾਂ ਨੂੰ ਲੱਗੇ ਵੀ ਥੱਲੇ ਜਿਹਾ ਲੱਗ ਰਿਹਾ, ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਪਾ ਸਕਦੇ ਹਾਂ। ਤੇ ਨਹੀਂ ਆਪਾਂ ਇਹਨੂੰ ਐਵੇਂ ਹੀ ਪਕਾ ਸਕਦੇ ਹਾਂ ਜੀ। ਮਤਲਬ ਦੇਸੀ ਘਿਓ ਵੀ ਪਾ ਸਕਦੇ ਹਾਂ ਜੀ? ਹਾਂਜੀ। ਤੇ ਇੱਕ ਆਪਾਂ ਨੂੰ ਚਾਹੀਦਾ ਜੀ ਗੁੜ ਜਾਂ ਸ਼ੱਕਰ ਕੁਝ ਵੀ ਲੈ ਸਕਦੇ ਹਾਂ। ਹੁਣ ਆਪਾਂ ਬਰੀਕ ਕੁੱਟ ਲੈਣਾ। ਮੈਂ ਦੋਨੇ ਚੀਜ਼ਾਂ ਹੀ ਲੰਗਾ ਹੋਊਗਾ ਨਹੀਂ। ਵੱਧ ਲੈ ਰਹੇ ਹੁਣ ਉਹਦੇ ਤੋਂ? ਹਾਂਜੀ, ਜਿੰਨਾ ਅਦਰਕ ਆ ਉਹ ਤੋਂ ਦੁੱਗਣਾ ਲੈਣਾ। ਮਤਲਬ ਜੇ 25 ਗ੍ਰਾਮ ਅਦਰਕ ਦਾ ਆਪਾਂ 50 ਗ੍ਰਾਮ ਅਦਰਕ ਲੈਣਾ, ਗੁੜ ਜਾਂ ਸ਼ੱਕਰ ਲੈਣਾ ਜੀ। ਮਤਲਬ ਮਿੱਠਾ ਉਹ ਤੋਂ ਦੁੱਗਣਾ ਲੈਣਾ। ਗੁੜਾ ਤਾਂ 100 ਗ੍ਰਾਮ ਸ਼ੱਕਰ ਲੈਣਾ। ਹਾਂਜੀ। ਤੇ ਹੁਣ ਪਹਿਲਾਂ ਆਪਾਂ ਇਹਨੂੰ ਭੁੰਨਾਂਗੇ, ਜਿਹਦਾ ਪਾਣੀ ਮਤਲਬ ਥੋੜਾ ਜਿਹਾ ਖਤਮ ਕਰਾਂਗੇ। ਠੀਕ ਹੈ ਜੀ। ਜੇ ਮੈਂ ਪਹਿਲਾਂ ਵੀ ਕਿਹਾ ਜੇ ਥੱਲੇ ਲੱਗੇ ਤਾਂ ਆਪਾਂ ਥੋੜਾ ਜਿਹਾ ਦੇਸੀ ਘਿਓ ਪਾ ਲੈਣਾ, ਤੇ ਨਹੀਂ ਤਾਂ ਜ਼ਰੂਰਤ ਵੀ ਨਹੀਂ ਹੈਗੀ ਜੀ। ਲਓ ਜੀ, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾ ਦਾਂਗੇ ਜੀ ਘਿਓ, ਚਮਚ ਦਾ ਚੌਥਾ ਕੁ ਹਿੱਸਾ। ਕਿਉਂਕਿ ਥੱਲੇ ਚਿਪ ਰਿਹਾ ਸੀ ਥੋੜਾ। ਹਾਂਜੀ। ਤੇ ਨਾਲ ਹੀ ਆਪਾਂ ਜਿਹੜਾ ਗੁੜ ਲਿਆ ਜੀ ਉਹ ਪਾ ਦਾਂਗੇ। ਇਹ ਵੱਧ ਲਿਆਗਾ, ਬਸ ਪਾਵਾਂਗੇ ਇਦੋਂ ਥੋੜਾ ਜਿਹਾ ਦੁੱਗਣਾ। ਤੇ ਵਿੱਚ ਹੀ ਆਪਾਂ ਇਹ ਪਾ ਲਾਂਗੇ ਜੀ। ਗੁੜ ਜਾਂ ਸ਼ੱਕਰ ਕੋਈ ਵੀ ਚੀਜ਼ ਪਾ ਸਕਦੇ ਹਾਂ। ਹਾਂਜੀ, ਗੁੜ ਜਾਂ ਸ਼ੱਕਰ ਹੀ ਪਾਉਣਾ, ਜਿਹਦੇ ਵਿੱਚ ਖੰਡ ਨਹੀਂ ਪਾਉਣੀ ਹੈਗੀ ਆਪਾਂ। ਠੀਕ ਹੈ ਜੀ। ਖੰਡ ਜਿਹੜੀ ਉਹ ਰੇਸ਼ ਨੂੰ ਵਧਾਉਂਦੀ ਹੈਗੀ, ਇਸ ਕਰਕੇ ਖੰਡ ਨਹੀਂ ਆਪਾਂ ਵਰਤਣੀ। ਜਾਂ ਸ਼ੱਕਰ ਪਾ ਸਕਦੇ ਹਾਂ ਤੇ ਜਾਂ ਗੁੜ, ਦੋਨੇ ਚੀਜ਼ਾਂ ਚੋਂ ਇੱਕ ਪਾਉਣੀ ਹੈ ਜੀ। ਠੀਕ ਹੈ ਜੀ। ਤੇ ਹੁਣ ਪੂਰੀ ਟੇਸਟੀ ਚੀਜ਼ ਬਣੂਗੀ ਰੰਗ? ਹਾਂਜੀ, ਬਹੁਤ ਵਧੀਆ ਟੇਸਟੀ ਚੀਜ਼ ਬਣੂਗੀ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਬਹੁਤ ਸੋਹਣੀ ਆਉਣ ਲੱਗੀ ਯਾਰ ਗੁੜ ਪਾ ਕੇ। ਹਾਂਜੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ ਜੀ। ਠੀਕ ਹੈ ਜੀ। ਹਿਲਾਉਂਦੇ ਜਾਣਾ ਵੀ ਥੱਲੇ ਨਾ ਲੱਗੇ। ਹੁਣ ਤਾਂ ਵੈਸੇ ਤਾਂ ਇਹ 'ਚ ਘਿਓ ਪਾਇਆ ਹੋਇਆ, ਫਿਰ ਵੀ ਆਪਾਂ ਇਹਨੂੰ ਮੀਡੀਅਮ ਜਿਹੇ ਤੇ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਾਂਗੇ ਜੀ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਇਹਦੇ ਵਿੱਚ ਆਪਾਂ ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਜੀ ਕਾਲੀ ਮਿਰਚ। ਇਹ ਮੈਂ ਵੱਧ ਲਈ ਹੋਈ ਸੀ, ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ।
ਕਾਲੀ ਮਿਰਚ ਨੂੰ ਹਾਂਜੀ ਤੇ ਆ ਲਿਆ ਜੀ ਇਲਾਇਚੀ ਪਾਊਡਰ, ਇਹ ਵੀ ਚਮਚ ਦਾ ਚੌਥਾ ਹਿੱਸਾ ਫਲੇਵਰ ਵਾਸਤੇ ਜੀ। ਹਾਂਜੀ ਤੇ ਮਲੱਠੀ ਦਾ ਪਾਊਡਰ, ਇਹ ਵੀ ਚਮਚ ਦਾ ਚੌਥਾ ਹਿੱਸਾ। ਠੀਕ ਹੈ ਜੀ। ਤੇ ਕਾਲਾ ਨਮਕ ਜੀ ਆਪਾਂ ਸਵਾਦ ਅਨੁਸਾਰ ਪਾ ਸਕਦੇ ਆ, ਇਹ ਕਿੰਨਾ ਤੇ ਇਹ ਵੀ ਚਮਚ ਦਾ ਚੌਥਾ ਹਿੱਸਾ ਹੀ ਪਾਇਆ ਜੀ। ਹਾਂਜੀ ਹਾਂਜੀ ਮਤਲਬ ਕਿੰਨਾ ਕੁ ਬਣਾ ਰਿਹਾ ਉਹਦੇ ਹਿਸਾਬ ਨਾਲ ਆਪਾਂ ਪਾ ਸਕਦੇ ਆ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਤੇ ਇਹ ਮੈਂ ਦੱਸੂਗੀ ਵੀ ਇਹ ਆਪਾਂ ਜਿਹੜੀ ਗੋਲੀਆਂ ਵੱਟਣੀਆਂ ਗੀਆਂ ਤੇ ਉਹ ਕਦੋਂ ਵੱਟਣੀਆਂ ਨੇ, ਮਤਲਬ ਇਹ ਕਿਵੇਂ ਤਿਆਰ ਹੋਊਗੀ। ਤੇ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਪਕਾ ਲਾਂਗੇ ਜੀ। ਪਹਿਲਾਂ ਪਕਾ ਲਈਏ ਸਮਾਰ ਕੇ, ਮਤਲਬ ਕਿ ਹੁਣ ਇਹਦੇ 'ਚ ਆਪਾਂ ਮਸਾਲੇ ਵਗੈਰਾ ਪਾ ਦੇ, ਜਿਹੜਾ ਕੋਈ ਲੂਣ ਮਿਰਚ ਮਸਾਲਾ ਗਰਮ ਮਸਾਲਾ ਕੁਝ ਵੀ ਪਾਉਣਾ। ਹਾਂਜੀ ਹਾਂਜੀ ਇਹ ਗਰਮ ਮਸਾਲੇ ਆਪਾਂ ਤਾਂ ਪਾਏ ਨਹੀਂ ਜੀ, ਹੁਣ ਜਿਹੜੀ ਕਾਲੀ ਮਿਰਚ ਉਹ ਆਪਣੇ ਮਤਲਬ ਜਿਵੇਂ ਹੁਣ ਆਪਣਾ ਗਲਾ ਖਰਾਬ ਹੋ ਜਾਂਦਾ ਉਹਦੇ ਵਾਸਤੇ ਚੰਗੀ ਹੈਗੀ। ਹਾਂਜੀ ਇਲਾਇਚੀ ਹੋ ਗਈ ਜਿਵੇਂ ਖੰਘ ਆ ਜੀ ਉਹਨੂੰ ਠੀਕ ਕਰਦੀ ਹੈ ਜੀ। ਇਸ ਤੋਂ ਇਲਾਵਾ ਜਿਹੜੀ ਮਲੱਠੀ ਦਾ ਪਾਊਡਰ ਪਾਇਆ ਜੀ ਉਹਦਾ ਆਪਾਂ ਦੱਸ ਹੀ ਨਹੀਂ ਸਕਦੇ, ਬਹੁਤ ਫਾਇਦੇ ਕਰਦੀ ਹੈ ਜੀ। ਆਪਣੇ ਗਲੇ ਨੂੰ ਵੀ ਸਾਫ਼ ਕਰਦੀ ਹੈ, ਖੰਘ ਤੋਂ ਵੀ ਠੀਕ ਹੈ ਜੀ, ਗਲੇ ਵਾਸਤੇ ਬਹੁਤ ਚੰਗੀ ਚੀਜ਼। ਹਾਂਜੀ ਤੇ ਇਹਦੇ ਵਿੱਚ ਜਿਹੜਾ ਆਪਾਂ ਪਾਇਆ ਜੀ ਕਾਲਾ ਨਮਕ, ਉਹ ਵੀ ਖੰਘ ਨੂੰ ਠੀਕ ਕਰਦਾ ਜੀ। ਤੇ ਅਦਰਕ ਤੇ ਜਿਹੜਾ ਗੁੜ ਪਾਇਆ ਜੀ ਉਹ ਤਾਂ ਬਸ ਅਨੰਤ ਹੀ ਫਾਇਦੇ ਨੇ ਜੀ, ਬਹੁਤ ਫਾਇਦੇ ਕਰਦਾ ਹੈਗਾ। ਲਓ ਜੀ ਇੱਧਰ ਆਪਾਂ ਪਾਣੀ ਲੈ ਲਿਆ ਤੇ ਹੁਣ ਆਪਾਂ ਦੇਖ ਲੈਣੇ ਵੀ ਇਹ ਬਣ ਗਿਆ ਕਿ ਨਹੀਂ। ਥੋੜਾ ਜਿਹਾ ਲੈ ਕੇ ਆਪਾਂ ਇਹਨੂੰ ਪਾਣੀ ਵਿੱਚ ਸਿੱਟ ਦੇਣਾ ਜੀ। ਠੀਕ ਹੈ ਜੀ। ਇਹ ਮਤਲਬ ਰਮਨ ਆਪਾਂ ਚੈੱਕ ਕਰਨਾ ਜੀ ਵੀ ਬਣ ਜਾਣੀ ਹੈ। ਪਾਣੀ ਠੰਡਾ ਲੈਣਾ ਜੀ। ਇਹ ਹਜੇ ਬਣਿਆ ਨਹੀਂ ਜੀ, ਮਤਲਬ ਇਹਦੀਆਂ ਆਪਾਂ ਗੋਲੀਆਂ ਜਿਹੀਆਂ ਬਣਾਉਣੇ, ਥੋੜਾ ਜਿਹਾ ਆਪਾਂ ਹੋਰ ਪਕਾ ਲਾਂਗੇ, ਬਣ ਨਹੀਂ ਰਹੀਆਂ ਹੈਗੀਆਂ। ਤੇ ਇਹਨਾਂ ਆਪਾਂ ਥੋੜਾ ਜਿਹਾ ਦੇਖ ਲੈਣਾ ਆਪਾਂ। ਹਾਂਜੀ ਇਹ ਮੈਂ ਦੱਸੂਗੀ ਵੀ ਕਿਵੇਂ ਬਣਾ ਸਕਦੇ ਆ। ਹਜੇ ਨਹੀਂ ਬਣ ਰਹੀਆਂ, ਠੀਕ ਹੈ ਜੀ। ਪਾਣੀ 'ਚ ਥੋੜਾ ਜਿਹਾ ਸਿੱਟ ਕੇ ਦੇਖ ਲੈਣਾ। ਉਸ ਤੋਂ ਬਾਅਦ ਆਪਾਂ ਬਾਹਰ ਕੱਢ ਕੇ ਹੱਥਾਂ ਨਾਲ ਦੇਖ ਲੈਣਾ ਵੀ ਬਣ ਰਹੀਆਂ ਕਿ ਨਹੀਂ। ਇਹ 'ਚ ਨਹੀਂ ਬਣ ਰਹੀਆਂ ਸੀਗੀਆਂ ਤੇ ਇਸ ਕਰਕੇ ਆਪਾਂ ਇਹਨੂੰ ਹੋਰ ਪਕਾ ਲਾਂਗੇ ਜੀ ਥੋੜਾ ਟਾਈਮ। ਠੀਕ ਹੈ ਜੀ। ਤੇ ਲਓ ਜੀ ਆਪਾਂ ਥੋੜਾ ਜਿਹਾ ਹੋਰ ਪਕਾ ਲਿਆ ਤੇ ਹੁਣ ਆਪਾਂ ਥੋੜਾ ਜਿਹਾ ਚੱਕ ਕੇ ਫੇਰ ਵਿੱਚ ਸਿੱਟ ਦਾਂਗੇ ਵੀ ਕਿੰਨਾ ਕੁ ਬਣ ਗਿਆ ਕਿ ਨਹੀਂ। ਪਾਣੀ ਦੇ ਵਿੱਚ ਸਿੱਟ ਦੇਣਾ ਜੀ। ਹਾਂਜੀ ਤੇ ਹੁਣ ਤਾਂ ਇਹ ਬਣ ਹੀ ਗਿਆ ਜੀ। ਤੇ ਇਹ ਕਿਵੇਂ ਪਤਾ ਲੱਗ ਜਾਂਦਾ ਨਾ? ਇਹ ਕਿਉਂਕਿ ਠੰਡਾ ਹੋ ਕੇ ਮਤਲਬ ਵੀ ਬਣੂਗੀ ਕਿ ਨਹੀਂ ਉਹ ਹਿਸਾਬ ਆ ਜੀ। ਨਾ ਦੇਖਾ ਪਾਣੀ 'ਚ ਸਿੱਟਿਆ ਤੇ ਬਾਹਰ ਕੱਢਿਆ ਤੇ ਆਟੋਮੈਟਿਕ ਹੀ ਬਣ ਗਿਆ। ਮਤਲਬ ਇਹਨੂੰ ਆਪਾਂ ਠੰਡਾ ਕਰਨ ਤੋਂ ਬਾਅਦ ਬਣਾਉਣਾ ਜੀ। ਇਹ ਮਤਲਬ ਪਾਣੀ 'ਚ ਜਦੋਂ ਆਪਾਂ ਸਿੱਟਦੇ ਤੇ ਠੰਡਾ ਹੋ ਜਾਂਦਾ ਛੇਤੀ। ਠੀਕ ਹੈ ਜੀ। ਹਾਂਜੀ ਤੇ ਇੰਨੀਆਂ ਜ਼ਿਆਦਾ ਟੇਸਟੀ ਬਣਦੀਆਂ ਨੇ ਇਹਦੇ ਨਾਲ, ਜਿਹੜਾ ਆਪਣਾ ਖੰਘ ਜ਼ੁਕਾਮ ਉਹਨੂੰ ਠੀਕ ਕਰਦੇ ਆ। ਤੇ ਆਪਾਂ ਕੈਂਡੀ ਆ ਜਿਹੜੀ ਉਹ ਬਣਾ ਕੇ ਖਾ ਸਕਦੇ ਆ ਜੀ। ਠੀਕ ਹੈ ਜੀ। ਤੇ ਕੈਂਡੀ ਵਾਂਗੂ ਬਣ ਜਾਂਦਾ ਜਿਵੇਂ ਆਪਾਂ ਛੋਟੇ ਹੁੰਦੇ ਰਮਣੋਂ ਗੋਲੇ ਜਿਹੇ ਲਿਆਉਂਦੇ ਹੁੰਦੇ ਸੀਗੇ। ਹਾਂਜੀ ਉਹ ਚੀਜ਼ ਹੀ ਆ, ਬਹੁਤ ਜ਼ਿਆਦਾ ਟੇਸਟੀ, ਬੱਚੇ ਵੀ ਆਸਾਨੀ ਨਾਲ ਖਾ ਲੈਣਗੇ। ਹੁਣ ਆਪਾਂ ਗੈਸ ਬੰਦ ਕਰਤਾ ਤੇ ਇਹਨੂੰ ਆਪਾਂ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ ਜੀ। ਤੇ ਉਸ ਤੋਂ ਬਾਅਦ ਨਿੱਗੇ ਨਿੱਗੇ ਦੀਆਂ ਆਪਾਂ ਮਤਲਬ ਗੁਣਗੁਣੇ ਜਿਹੇ ਆਪਾਂ ਗੋਲੀਆਂ ਵੱਟ ਲਾਂਗੇ। ਹੋਰ ਗੋਲੀਆਂ ਵੱਟ ਲਾਂਗੇ। ਹਾਂਜੀ ਤੇ ਦੱਸਾਂਗੇ ਆਪਾਂ ਕਿਵੇਂ ਲੈ ਸਕਦੇ ਆ ਤੇ ਕਿਵੇਂ ਬਣਾ ਸਕਦੇ ਆ, ਹੋਰ ਇਹਦੇ ਉੱਤੇ ਕੀ ਕੋਟ ਕਰ ਸਕਦੇ ਆ। ਪਹਿਲਾਂ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ। ਲਓ ਜੀ ਆ ਸਾਰਾ ਪੇਸਟ ਆਪਣਾ ਗੁਣਗੁਣਾ ਜਿਹਾ ਹੋ ਗਿਆ ਤੇ ਆਪਾਂ ਹੋ ਗਿਆ ਮਤਲਬ। ਹਾਂਜੀ ਤੇ ਹੁਣ ਆਪਾਂ ਥੋੜਾ ਜਿਹਾ ਘਿਓ ਲੈ ਕੇ ਹੱਥਾਂ ਤੇ ਲਾ ਲਾਂਗੇ ਜੀ ਚੰਗੀ ਤਰ੍ਹਾਂ। ਠੀਕ ਹੈ ਜੀ। ਵਿੱਚ ਭੰਨਾ। ਹਾਂਜੀ ਤੇ ਆਪਾਂ ਥੋੜਾ ਥੋੜਾ ਲੈ ਕੇ ਇਹਦੀਆਂ ਜਿਹੜੀਆਂ ਗੋਲੀਆਂ ਉਹ ਵੱਟੀ ਜਾਵਾਂਗੇ ਜੀ। ਗੋਲੀਆਂ ਵਧੀਆ ਵੱਟੀਆਂ ਜਾਣਗੀਆਂ ਨਾ? ਹਾਂਜੀ ਹਾਂਜੀ ਬਹੁਤ ਵਧੀਆ। ਦੇਖੋ ਜੀ ਕੈਂਡੀਆਂ ਵਾਂਗੂ ਲੱਗਦੀਆਂ ਨਾ ਜਮਾਂ। ਹਾਂਜੀ ਤੇ ਇਹਨੂੰ ਆਪਾਂ ਐਵੇਂ ਵੀ ਰੱਖ ਸਕਦੇ ਆ ਤੇ ਨਹੀਂ ਸ਼ੱਕਰ 'ਚ ਇਹਨੂੰ ਆਪਾਂ ਕੋਟ ਕਰ ਸਕਦੇ ਆ, ਜਾਂ ਆਪਾਂ ਮਿਸ਼ਰੀ ਲੈ ਸਕਦੇ ਆ। ਪਰ ਖੰਡ ਨਹੀਂ ਲੈਣੀ ਹੈਗੀ। ਠੀਕ ਹੈ ਜੀ। ਤੇ ਬਸ ਸ਼ੱਕਰ ਜਾਂ ਮਿਸ਼ਰੀ ਦਾ ਪਾਊਡਰ ਬਣਾ ਕੇ ਉਹਦੇ ਵਿੱਚ ਕੋਟ ਕਰ ਆਪਾਂ ਐਵੇਂ ਰੱਖ ਦੇਣੀ ਹੈ ਜੀ। ਤੇ ਬਹੁਤ ਹੀ ਟੇਸਟੀ ਬਣਦੀਆਂ ਹੈ। ਹਾਂਜੀ ਟੇਸਟੀ ਬਹੁਤ ਜ਼ਿਆਦਾ ਹੁੰਦੀਆਂ ਨੇ, ਬੱਚੇ ਵੀ ਆਸਾਨੀ ਨਾਲ ਖਾ ਲੈਣਗੇ। ਤੇ ਇਹਨੂੰ ਆਪਾਂ ਪੂਰਾ ਠੰਡਾ ਨਹੀਂ ਕਰਨਾ, ਨਿੱਗੇ ਨਿੱਗੇ ਦੀਆਂ ਬਣਾ ਲੈਣੇ, ਨਹੀਂ ਤਾਂ ਫਿਰ ਇਹ ਮਤਲਬ ਜੁੜਨਗਾ ਨਹੀਂ। ਜੰਮ ਜੂ ਮਤਲਬ ਹੈ ਨਾ, ਕੜਾਹੀ 'ਚ ਵੀ ਜੰਮ ਸਕਦਾ ਆਪਣੇ ਪੈਨ 'ਚ। ਹਾਂਜੀ ਤੇ ਇਸ ਪ੍ਰਕਾਰ ਬਣਾਉਂਦੇ ਜਾਵਾਂਗੇ ਜੀ। ਦੇਖੋ ਦੋਸਤੋ ਕਿੱਡੀ ਘੈਂਟ ਬਣੀ ਹੈ ਕੈਂਡੀ। ਹਾਂਜੀ ਬਹੁਤ ਹੀ ਟੇਸਟੀ ਵੀ ਬਹੁਤ ਜ਼ਿਆਦਾ ਹੈਗੀ ਜੀ, ਬੱਚੇ ਵੀ ਆਸਾਨੀ ਨਾਲ ਖਾ ਲੈਣਗੇ। ਇਹਦੇ ਵਿੱਚ ਅਦਰਕ ਨਾਲ ਮਤਲਬ ਦੁੱਗਣਾ ਮਿੱਠਾ ਪਾਉਣਾ ਆਪਾਂ, ਜੋ ਵੀ ਖੰਡ ਜਾਂ ਸ਼ੱਕਰ ਪਾਉਣੀ ਹੈਗੀ। ਮਿਸ਼ਰੀ ਵੀ ਪਾ ਸਕਦੇ ਹਾਂ ਜੀ ਆਪਾਂ। ਸਰਦੀਆਂ 'ਚ ਬਹੁਤ ਮਤਲਬ ਫਾਇਦਾ ਕਰੂਗੀ ਖੰਘ ਜ਼ੁਕਾਮ ਨੂੰ। ਹਾਂਜੀ ਬਹੁਤ ਫਾਇਦਾ। ਤੇ ਬੱਚੇ ਨੂੰ ਆਪਾਂ ਅੱਧੀ ਦੇ ਸਕਦੇ ਹਾਂ, ਛੋਟੀਆਂ ਬਣਾ ਲੈਣੀਆਂ ਨੇ ਜੀ ਬੱਚੇ ਨੂੰ ਦੇਣ ਵਾਸਤੇ। ਤੇ ਇਹ ਆਪਾਂ ਇੱਕ ਲੈ ਸਕਦੇ ਹਾਂ, ਸਵੇਰੇ ਸ਼ਾਮ ਵੀ ਲੈ ਸਕਦੇ ਹੈਗੇ ਤੇ ਜੇ ਜ਼ਿਆਦਾ ਦਿੱਕਤ ਹੈ। ਤੇ ਇਹਨੂੰ ਜੇਕਰ ਆਪਾਂ ਚੂਸ ਕੇ ਖਾਣ ਤਾਂ ਜ਼ਿਆਦਾ ਫਾਇਦਾ ਕਰਦੇ, ਤੇ ਨਹੀਂ ਆਪਾਂ ਪਾਣੀ ਨਾਲ ਇਹਨੂੰ ਗੋਲੀ ਵਾਂਗੂ ਵੀ ਲੈ ਸਕਦੇ ਹਾਂ ਜੀ। ਠੀਕ ਹੈ ਜੀ। ਕੁਛ ਰਮਣਾ ਸ਼ੱਕਰ ਤੋਂ ਬਿਨਾ ਵੀ ਬਣਾ ਲਿਓ ਜੀ, ਮੈਂ ਤਾਂ ਸ਼ੱਕਰ ਤੋਂ ਬਿਨਾ ਖਾਊਂਗਾ ਰਮਣ। ਹਾਂਜੀ ਐਵੇਂ ਵੀ ਬਣਾ ਸਕਦੇ ਹਾਂ। ਦੇਖੋ ਕਿੰਨੀਆਂ ਜ਼ਿਆਦਾ ਵਧੀਆ ਲੱਗਦੀਆਂ ਨੇ। ਹਾਂਜੀ ਐਵੇਂ ਵੀ ਮਤਲਬ ਬਿਨਾ ਉਹਦੇ ਤੋਂ ਵੀ ਵਧੀਆ। ਹਾਂਜੀ ਤੇ ਨਿੱਗੇ ਨਿੱਗੇ ਦੀਆਂ ਆਪਾਂ ਸਾਰੀਆਂ ਐਵੇਂ ਵੱਟ ਲਾਂਗੇ ਜੀ। ਲਓ ਜੀ ਇਹ ਬਣ ਕੇ ਬਿਲਕੁਲ ਤਿਆਰ ਨੇ। ਇਹਨਾਂ ਨੂੰ ਆਪਾਂ ਸ਼ੱਕਰ ਜਾਂ ਜਿਹੜੀ ਮਿਸ਼ਰੀ ਹੁੰਦੀ ਉਹਨੂੰ ਬਰੀਕ ਕਰਕੇ ਉਹਦੇ ਨਾਲ ਵੀ ਕੋਟ ਕਰ ਸਕਦੇ ਤੇ ਐਵੇਂ ਵੀ ਬਣਾ ਸਕਦੇ ਹਾਂ ਜੀ। ਬੱਚਿਆਂ ਨੂੰ ਆਪਾਂ ਇਹ ਜਿਵੇਂ ਹੁਣ ਇੱਕ ਗੋਲੀ ਜੀ ਇਹ ਤੋਂ ਅੱਧੀ ਦੇ ਦੇਣੀ ਨੇ, ਮਤਲਬ ਸਵੇਰੇ ਸ਼ਾਮ ਇਹਦਾ ਇੱਕ ਗੋਲੀ ਦਾ ਆਪਾਂ ਅੱਧੀ ਕਰਕੇ ਦੇ ਦੇਣਾ। ਜੇਕਰ ਉਹ ਚੂਸ ਕੇ ਲੈ ਲੈਂਦੇ ਫਿਰ ਤਾਂ ਬਹੁਤ ਵਧੀਆ ਗੱਲ ਹੈ ਜੀ। ਨਹੀਂ ਆਪਾਂ ਪਾਣੀ ਨਾਲ ਵੀ ਦੇ ਸਕਦੇ ਜਿਵੇਂ ਆਪਾਂ ਗੋਲੀ ਲੈਂਦੇ ਜੀ। ਬਹੁਤ ਫਾਇਦਾ ਕਰਦੇ ਜੀ। ਇੱਕ ਗੋਲੀ ਆਪਾਂ ਜੇਕਰ ਰੋਜ਼ਾਨਾ ਲੈਂਦੇ ਤਾਂ ਆਪਾਂ ਨੂੰ ਜਿਹੜਾ ਗਲ ਵਿੱਚ ਦਰਦ ਹੈ, ਗਲਾ ਬਹੁਤ ਜ਼ਿਆਦਾ ਖਰਾਬ ਹੈ, ਖੰਘ ਜ਼ੁਕਾਮ ਹੈ, ਉਹ ਤੋਂ ਛੁਟਕਾਰਾ ਮਿਲਦਾ ਜੀ। ਬਹੁਤ ਵਧੀਆ ਕੈਂਡੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਹੈ। ਜ਼ਰੂਰ ਬਣਾ ਕੇ ਖਾਇਓ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।